ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਦਾ ਟੀਵੀ ਐਨਆਰਆਈ। ਇੱਕ ਸਮਾਂ ਸੀ ਜਦੋਂ ਗੀਤਕਾਰੀ ਨੂੰ ਰੱਬ ਦਾ ਸੁਮੇਲ ਕਿਹਾ ਜਾਂਦਾ ਸੀ। ਮਤਲਬ ਕਿ ਜਦੋਂ ਵੀ ਅਸੀਂ ਕਿਸੇ ਸਿੰਗਰ ਦੀ ਗਾਇਕੀ ਸੁਣਦੇ ਸੀ ਤਾਂ ਸਾਨੂੰ ਇੰਝ ਲੱਗਦਾ ਸੀ ਕਿ ਜਿਵੇਂ ਉਹ ਗਾਇਕੀ ਸਾਡੇ ਰੂਹਾਂ ਦੇ ਵਿੱਚ ਵਸ ਰਹੀ ਹੈ। ਪਰ ਅੱਜ ਦੇ ਸਮੇਂ ਦੇ ਵਿੱਚ ਕੀ ਹੋ ਗਿਆ ਹੈ, ਹਰੇਕ ਬੰਦੇ ਨਾਲ ਜੇ ਗੱਲ ਕਰੋ ਤਾਂ ਉਹ ਇੱਕੋ ਹੀ ਕਹਿੰਦਾ ਹੈ ਕਿ ਅੱਜ ਦੀ ਗਾਇਕੀ ਦਾ ਜੋ ਪੱਧਰ ਹੈ ਬਹੁਤ ਹੇਠਾਂ ਜਾ ਰਿਹਾ ਹੈ। ਕੀ ਕਾਰਨ ਇਸ ਦੇ ਪਿੱਛੇ ਕਿ ਆਏ ਦਿਨ ਕੋਈ ਨਾ ਕੋਈ ਸਿੰਗਰ ਕਿਸੇ ਨਾ ਕਿਸੇ ਪੰਗੇ ਦੇ ਵਿੱਚ ਖੜਾ ਰਹਿੰਦਾ ਹੈ? ਇਸੇ ਦੇ ਉੱਪਰ ਵਿਚਾਰ ਕਰਨ ਦੇ ਲਈ ਅੱਜ ਮੇਰੇ ਨਾਲ ਜੁੜੇ ਹੋਏ ਨੇ ਸੀਨੀਅਰ ਪੱਤਰਕਾਰ ਰਿਸ਼ਪਾਲ ਜੀ ਤੇ ਥੀਏਟਰ ਆਰਟਿਸਟ ਜਿਨ੍ਹਾਂ ਨੇ ਬਹੁਤ ਸਾਰੇ ਕਿਰਦਾਰ ਨਿਭਾਏ ਆ, ਯੁੱਧਵੀਰ ਮਾਲਟੂ ਜੀ ਜੋ ਅੱਜ ਕਾਨੂੰਨ ਦੀ ਭੂਮਿਕਾ ਇੱਥੇ ਨਿਭਾਉਣਗੇ। ਰਿਸ਼ਪਾਲ ਜੀ, ਕੀ ਲੱਗਦਾ ਹੈ ਤੁਹਾਨੂੰ ਇਸ ਦੇ ਪਿੱਛੇ ਸਭ ਤੋਂ ਵੱਡਾ ਕਾਰਨ ਕੀ, ਆਖਿਰਕਾਰ ਕੀ ਜੋ ਜਿਨ੍ਹਾਂ ਨੂੰ ਅਸੀਂ ਕਲਾਕਾਰ ਕਹਿੰਦੇ ਆ ਉਹ ਕਲਾਕਾਰੀ ਕਿਤੇ ਹੋਰ ਹੀ ਦਿਖਾ ਜਾਂਦੇ ਨੇ? ਇਹ ਬੜੀ ਮੰਦਭਾਗੀ ਸਾਡੇ ਵਾਸਤੇ, ਸਮਾਜ ਵਾਸਤੇ, ਨੌਜਵਾਨਾਂ ਵਾਸਤੇ ਘਟਨਾ ਹੈਗੀ ਹੈ। ਕਿਉਂਕਿ ਜਿਵੇਂ ਤੁਸੀਂ ਹੁਣੇ ਜ਼ਿਕਰ ਕੀਤਾ ਕਿ ਜਿਹੜਾ ਸੰਗੀਤ ਹੈ ਰੂਹ ਨੂੰ ਸਕੂਨ ਦੇਣ ਵਾਸਤੇ, ਰੱਬ ਦੇ ਨਾਲ ਮਿਲਾਪ ਕਰਨ ਵਾਸਤੇ ਸੰਗੀਤ ਦੀ ਖੋਜ ਹੋਈ ਸੀ। ਸੰਗੀਤ ਦੇ ਵਿੱਚ ਬੜੇ ਗੁਰੂ ਪੀਰਾਂ ਨੇ, ਪੈਗੰਬਰਾਂ ਨੇ ਸੰਗੀਤ ਦੇ ਨਾਲ, ਰੂਹਾਨੀਅਤ ਦੇ ਨਾਲ, ਰੂਹਾਨੀਅਤ ਨੂੰ ਪਰਮਾਤਮਾ ਦੇ ਨਾਲ ਜੁੜੇ ਸੀ। ਸੰਗੀਤ ਦਾ ਬੜਾ ਗਹਿਰਾ ਸੰਬੰਧ ਹੈ ਪਰਮਾਤਮਾ ਦਾ ਔਰ ਰੂਹ ਦਾ। ਪਰ ਅਜੋਕੇ ਸਮੇਂ ਦੀ ਗੱਲ ਕਰੀਏ ਤਾਂ ਜੋ ਸਿੰਗਰਾਂ ਦਾ ਕਿਰਦਾਰ ਹੈ, ਕਲਾਕਾਰਾਂ ਦਾ ਕਿਰਦਾਰ ਹੈ, ਬਹੁਤ ਗਿਰਾਵਟ ਉਹਦੇ ਵਿੱਚ ਦੇਖਣ ਨੂੰ ਮਿਲ ਰਹੀ ਹੈ। ਸਮਝ ਨਹੀਂ ਆਉਂਦੀ ਕਿ ਇਹਨਾਂ ਕਲਾਕਾਰਾਂ ਨੇ ਆਖਿਰ ਇਸ ਸਮਾਜ ਨੂੰ ਜਿਸ ਦਿਸ਼ਾ ਵੱਲ ਲਿਜਾ ਰਹੇ ਨੇ ਉਹ ਤੋਂ ਇਹਨਾਂ ਨੂੰ ਮਿਲੇਗਾ ਕੀ। ਜੋ ਹਾਲਾਤ ਹੈ, ਅਸੀਂ ਆਪਣੇ ਬੱਚੇ ਬੱਚੀਆਂ ਦੇ ਨਾਲ, ਆਪਣੀਆਂ ਭੈਣਾਂ ਦੇ ਨਾਲ, ਪੰਜਾਬ ਦੇ ਵਿੱਚ ਖਾਸ ਕਰਕੇ ਜਿੰਨੀ ਗੰਦਗੀ ਸੰਗੀਤ ਦੇ ਵਿੱਚ ਆ ਗਈ, ਅਸੀਂ ਸੁਣ ਨਹੀਂ ਸਕਦੇ। ਪਤਾ ਨਹੀਂ ਇਹ ਲੋਕ ਆਪਣੀਆਂ ਭੈਣਾਂ ਨੂੰ ਉਹ ਗਾਣੇ ਕਿੱਦਾਂ ਸੁਣਾਉਂਦੇ ਹੋਣਗੇ, ਕਲਾਕਾਰ ਜਿਹੜੇ ਨੇ ਆਪਣੀ ਮਾਂ ਨੂੰ ਕਿੱਦਾਂ ਸੁਣਾਉਂਦੇ ਹੋਣਗੇ, ਆਪਣੀ ਧੀ ਨੂੰ, ਆਪਣੀ ਬੱਚੀ ਨੂੰ ਕਿੱਦਾਂ ਸੁਣਾਉਂਦੇ ਹੋਣਗੇ। ਇਸ ਗੱਲ ਦੇ ਵਿੱਚ ਦੁਬਿਧਾ ਦੇ ਵਿੱਚ ਰਹੀ ਗੱਲ ਜਿਹੜਾ ਤੁਸੀਂ ਜ਼ਿਕਰ ਕੀਤਾ ਕਿ ਇਹਨਾਂ ਦਾ ਪ੍ਰੈਸ ਦੇ ਨਾਲ, ਕਾਨੂੰਨ ਦੇ ਨਾਲ ਪੰਗਾ, ਇਹ ਅਸਲ 'ਚ ਹੰਕਾਰੇ ਜਾਂਦੇ ਨੇ। ਹੰਕਾਰ ਦਿਮਾਗ 'ਤੇ ਸੱਤਵੇਂ ਅਸਮਾਨ 'ਤੇ ਇਹਨਾਂ ਦੇ ਪਹੁੰਚ ਜਾਂਦਾ। ਜਦੋਂ ਚੰਦ ਟੁਕੜੇ ਇਹਨਾਂ ਦੀਆਂ ਜੇਬਾਂ ਦੇ ਵਿੱਚ ਆ ਜਾਂਦੇ ਨੇ ਤਾਂ ਇੱਕ ਕਹਾਵਤ ਹੈਗੀ ਹੈ ਨਾ, ਭੁੱਖੇ ਨੂੰ ਕਟੋਰਾ ਲੱਭਾ ਪਾਣੀ ਪੀਤੀ ਆਫਰਿਆ। ਸੋ ਇਸ ਤਰ੍ਹਾਂ ਦੇ ਕਈ ਕਲਾਕਾਰ ਹਨ ਜਿਨ੍ਹਾਂ ਨੇ ਕਦੀ ਦੌਲਤ ਦੇਖੀ ਨਹੀਂ ਸੀ, ਪਰ ਦੌਲਤ ਦਾ ਅਚਾਨਕ ਦੌਲਤ ਸ਼ੌਹਰਤ ਇੰਨੀ ਆ ਗਈ ਕਿ ਸੰਭਾਲੇ ਹੀ ਸੰਭਲਦੀ ਨਹੀਂ ਪਈ। ਸੋ ਜਿੱਥੋਂ ਤੱਕ ਜੇ ਗੱਲ ਕੀਤੀ ਜਾਵੇ ਤਾਂ ਤੁਹਾਨੂੰ ਨਹੀਂ ਲੱਗਦਾ ਕਿ ਜੋ ਵੀ ਕਲਾਕਾਰ ਕਰਦਾ ਹੈ ਕਿਤੇ ਨਾ ਕਿਤੇ ਆਪਣੇ ਸੇਫਟੀ ਨੂੰ ਲੈ ਕੇ ਕਰਦਾ ਹੈ? ਕਿਉਂਕਿ ਜੋ ਆਮ ਜਨਤਾ ਦੀ ਗੱਲ ਕੀਤੀ ਜਾਵੇ, ਆਮ ਨੌਜਵਾਨਾਂ ਦੀ ਗੱਲ ਕੀਤੀ ਜਾਵੇ, ਇਹ ਵੀ ਤਾਂ ਇੱਕ ਮਡੀਰ ਦਾ ਇੱਕ ਕੰਮ ਕਰਦੇ ਨੇ। ਪ੍ਰਿਆ ਜੀ, ਸਭ ਤੋਂ ਪਹਿਲਾਂ ਆਪਾਂ ਇੱਕ ਹੁਣ ਘਟਨਾ ਵਾਪਰੀ ਹੈ, ਤੁਸੀਂ ਦੇਖਿਆ ਕੱਲ੍ਹ ਇੱਕ ਸੋਸ਼ਲ ਮੀਡੀਆ ਦੇ ਉੱਤੇ ਵੀਡੀਓ ਵਾਇਰਲ ਹੋਈ ਹੈ ਜੀ। ਉਸ ਵੀਡੀਓ ਦੇ ਵਿੱਚ ਬਟਾਲੇ ਦੀ ਘਟਨਾ ਹੈ ਜੀ। ਬਟਾਲੇ ਦੇ ਵਿੱਚ ਕੀ ਹੈ ਕਿ ਇੱਕ ਨਾਮੀ ਕਲਾਕਾਰ ਹੈ, ਉੱਥੇ ਪਹੁੰਚਦਾ ਹੈ, ਮੁਆਫ਼ੀ ਮੰਗਦਾ ਹੈ ਆਪਣੀ ਕੀਤੀਆਂ ਉਹਨਾਂ ਕਰਤੂਤਾਂ ਦੀ ਜਿਹੜੀਆਂ ਉਹਨੇ ਹੰਕਾਰ ਦੇ ਵਿੱਚ ਕਰ ਲਈਆਂ ਸੀਗੀਆਂ। ਸੋ ਉਸ ਮੁਆਫ਼ੀ ਦੀ ਵਾਇਰਲ ਵੀਡੀਓ ਜਿਹੜੀ ਹੈ ਉਹਦਾ ਥੋੜ੍ਹਾ ਜਿਹਾ, ਕਿਉਂਕਿ ਜੋ ਚਰਚਾ ਅੱਜ ਦੀ ਹੈਗੀ ਹੈ ਉਹ ਚਰਚਾ ਉਹਦੇ ਨਾਲ ਥੋੜ੍ਹੀ ਜਿਹੀ ਜੁੜਦੀ ਹੈ, ਮੈਂ ਆਪਾਂ ਥੋੜ੍ਹਾ ਜਿਹਾ ਉੱਥੇ ਚਾਨਣ ਪਾਵਾਂਗੇ। ਔਰ ਉਹ ਤੋਂ ਕਾਨੂੰਨ ਤੋਂ ਮਾਹਿਰ ਜਿਹੜੇ ਇਹ ਸਾਡੇ ਵੀਰ ਨੇ ਥੀਏਟਰ ਨਾਲ ਜੁੜੇ ਹੋਏ, ਇਹ ਵੀ ਦੱਸਣਗੇ, ਕਿਉਂਕਿ ਇਹ ਵੀ ਇੱਕ ਕਲਾਕਾਰ ਹੈ, ਉਹ ਵੀ ਇੱਕ ਕਲਾਕਾਰ ਹੈ, ਆਖਿਰ ਕਲਾਕਾਰੀ 'ਚ ਫਰਕ ਕੀ ਹੈ ਤੁਹਾਨੂੰ ਹੁਣ ਸਪਸ਼ਟ ਹੋ ਜਾਏ। ਬਿਲਕੁਲ ਬਿਲਕੁਲ। ਤੋ ਪ੍ਰਿਆ ਜੀ, ਕੁਛ ਸਮਾਂ ਪਹਿਲਾਂ ਨਾ ਬਟਾਲੇ ਦੇ ਵਿੱਚ ਇੱਕ ਹਜ਼ਾਮਤ ਕਰਨ ਵਾਲੀ ਜਿਹੜੀ ਹੈ ਨਾ ਦੁਕਾਨ ਖੁੱਲ੍ਹੀ ਸੀ, ਹਜ਼ਾਮਤ ਜਿਹਨੂੰ ਤੁਸੀਂ ਅੱਜ ਕੱਲ੍ਹ ਸੈਲੂਨ ਕਹਿ ਦਿੰਦੇ ਹੋ, ਤੋ ਪੰਜਾਬੀ ਦਾ ਅਸਰ ਪਿੰਡਾਂ ਦਾ ਲਫ਼ਜ਼ ਹੈ। ਉਦੋਂ ਨਾ ਇਹ ਕਟਿੰਗ ਕੁਟਿੰਗ ਕਰਨ ਵਾਲੇ ਨੂੰ ਜਿਹਨੂੰ ਨਾਈਆਂ ਦਾ ਪੇਸ਼ਾ ਕਿਹਾ ਜਾਂਦਾ ਸੀਗਾ, ਤੋ ਉਹਨੂੰ ਕਿਹਾ ਜਾਂਦਾ ਹਜ਼ਾਮਤ ਕਰਨਾ ਹੈ, ਜਿੱਦਾਂ ਵਾਲ ਕੱਟਣ ਨਹੀਂ ਕਹਿੰਦਾ ਇਹ ਹਜ਼ਾਮਤ। ਸੋ ਉਹਨੂੰ ਉਹਦਾ ਨਵਾਂ ਨਾਂ ਜਿਹੜਾ ਨਾ ਸੈਲੂਨ ਰੱਖ ਦਿੱਤਾ ਇਹਨਾਂ ਨੇ। ਸੋ ਹਜ਼ਾਮਤ ਕਰਨ ਵਾਲੀ ਇੱਕ ਦੁਕਾਨ ਜਿਹੜੀ ਹੈ ਨਾ ਬਟਾਲੇ 'ਚ ਖੁੱਲ੍ਹੀ, ਉਹਦਾ ਹੀ ਮਾਹੌਲਤ ਵਾਸਤੇ ਨਾ ਇਹਨੂੰ ਸਿੰਗਰ ਨੂੰ ਉੱਥੇ ਇੱਕ ਨੂੰ ਬੁਲਾਇਆ ਗਿਆ, ਬੜਾ ਨਾਮੀ ਸਿੰਗਰ ਹੈ ਪੰਜਾਬ ਦਾ, ਉਹਨੂੰ ਬਚਾਇਆ ਜਾਂਦਾ ਜੀ ਉੱਥੇ। ਪੱਤਰਕਾਰ ਕੁਛ ਸਵਾਲ ਪੁੱਛਣਾ ਚਾਹੁੰਦੇ ਨੇ, ਜਿਹੜੇ ਸਵਾਲ ਕੀ ਸੀਗੇ ਕਿ ਉਹ ਗੈਰ ਕਾਨੂੰਨੀ ਢੰਗ ਦੇ ਨਾਲ ਇੱਕ ਸਟੇਜ ਲੱਗੀ ਸੀ, ਗੈਰ ਕਾਨੂੰਨੀ ਢੰਗ ਦੇ ਨਾਲ ਰਸਤਾ ਰੁਕਿਆ ਸੀਗਾ, ਤੇ ਉਹਦੇ ਬਾਰੇ ਉਹਨਾਂ ਸਵਾਲ ਪੁੱਛਣਾ ਸੀ ਉਹਨੂੰ ਜੀ ਜੀ। ਪਰ ਉਹਨੂੰ ਲੱਗਾ ਕਿ ਇਹ ਪਤਾ ਨਹੀਂ, ਮਤਲਬ ਵੀ ਇਹ ਜੋ ਪ੍ਰੈਸ ਹੈ ਇਹ ਮੇਰੇ ਮਗਰ ਮਗਰ ਕਿਉਂ ਫਿਰ ਰਹੀ ਹੈ, ਕਿਤੇ ਫੋਟੋ ਖਿਚਾਉਣ ਦੇ ਚੱਕਰ 'ਚ ਤਾਂ ਨਹੀਂ, ਜਾਂ ਉਹਨੇ ਪਤਾ ਨਹੀਂ ਕੀ ਸੋਚਿਆ। ਤਾਂ ਉਹਨੇ ਨਾ ਪ੍ਰੈਸ ਨਾਲ ਬੜੀ ਬਦਤਮੀਜ਼ੀ ਕੀਤੀ, ਜਿਹਦੀ ਵੀਡੀਓ ਵਾਇਰਲ ਹੋਈ, ਵੀਡੀਓ ਵਾਇਰਲ ਹੋ ਗਈ ਲਗਾਤਾਰ, ਮਿਸਬਿਹੇਵ ਕੀਤਾ ਸੀ ਬਹੁਤ ਜੀ ਜੀ ਜੀ। ਉਹਦੇ ਬਾਅਦ ਕੀ ਹੋਇਆ ਕਿ ਮੀਡੀਆ ਬਟਾਲਾ ਦਾ, ਗੁਰਦਾਸਪੁਰ ਦਾ ਮੀਡੀਆ ਬਹੁਤ ਇਸ ਗੱਲ ਨੂੰ ਕਹੀਏ ਤਾਂ ਵੈਸੇ ਦਰਿਆ ਦਿਲ ਵੀ ਬਹੁਤ ਹੈ, ਲੇਕਿਨ ਗੁੱਸੇ ਵਾਲਾ ਵੀ ਬਹੁਤ ਹੈ। ਤੋ ਉਹਦੇ ਵਿੱਚ ਜਿਹੜੇ ਜਰਨਲਿਸਟ ਐਸੋਸੀਏਸ਼ਨ ਹੈ ਉਹਦੇ ਜ਼ਿਲ੍ਹਾ ਪ੍ਰਧਾਨ ਨੇ ਆਜ਼ਾਦ ਸ਼ਰਮਾ, ਔਰ ਉਹਨਾਂ ਅਤੇ ਹੋਰ ਵੀ ਜਿਹੜੇ ਸਾਥੀ ਆ, ਉਹਨਾਂ ਸਾਰਿਆਂ ਨੇ ਇਸ ਮਸਲੇ ਨੂੰ ਬੜੇ ਵੱਡੇ ਤਰੀਕੇ ਦੇ ਨਾਲ ਜਿਹੜਾ ਸੀ ਚੁੱਕਿਆ, ਔਰ ਇਹ ਮਾਮਲਾ ਜਦੋਂ ਚੁੱਕਿਆ ਗਿਆ ਅਤੇ ਉਹਦੇ ਦੌਰਾਨ FIR ਦਰਜ ਹੋ ਗਈ।
अपनी फौज नू कहेगा नी कोई एक्शन लैण नू एक्शन कितना लेगा सो बाउंसर जेड़े ने उहदे इशारे दी डीक चोणगे जे उहना क्या हैगा अपने बाउंसर नू भी इहनां नू करो साइड ते करता उहनां ने भरम भुलेखा पै गया कि ये कड़ी गल हैगी मतलब अं आम लोगों ने बदतमीजी करते हैं बटाले वाले प्रेस वाले कर दी तो कड़ी गल हैगी भुलेखा तो दूर हो गया। सो उस बाद जो सकंजा कसया ना फिर कानून ने जो अपना डंडा दिखाया तो जो हम सकंजा कसया जा रहा है चारों तरफ तो फिर हूँ आखिर तुम जानते हो कि एक कलाकार है जो लोग फॉलो करते हैं जिहड़ा बंदा समझता है कि वह जो पावे ट्रेंड हो जाता है वह फैशन हो जाता है तो देशों विदेशों से जो ना हो तो जिहड़ा अपने वखरे स्टाइल करके पछाणे वह बंदा हंकार उहदे अंदर सिर चढ़ के बोलता होवे ते आपां माफी मांग सकदे हां बिल्कुल फैशन वल आवांगे। युद्धवीर जी माफी दी गल कर रहे ने तुहानूं लगदा है कि कलाकारां दे उपर जो इह डंडे दा असर है दिख रिहा इस टाइम तुहानूं? बिल्कुल जी पिछलियां दो तीन घटनावां दी गल कीती जाए पंजाब दे विच ही कुछ इस तरह के सिंगर ने हड़दंग मचाया सी कुछ एक डायरेक्टर तो गायक बने आ पिछे जे तीन चार दिन हो गए उन्होंने हड़दंग मचाया सी जिन्हां दी ये गल कर रहे मैनू लगता है सिंगा दी गल कर रहे जिन्हें जिहदी वीडियो वायरल हुई माफी मंगी जी सर इस कानून का डर है एफ आई आर रजिस्टर्ड हुई सी फिर एली मैंगट सी जो उसने किया सब कुछ पता पुलिस के कानून ने अपना सख्ती के नाल कार्रवाई की तो ये लोग अपने आप को समझते हैं भी ठीक है असी कानून के दायरे च रह के गल करिए उस तो पहला इन्हों कानून का पहला कोई डर नहीं सी बस साडा डंडा कायम होया सी फिर जाके जी जी युद्धवीर जी देखो जे कानून का डर हुंदा ते कानून का डर तो वह हुंदा है ना कि कोई बंदा चोरी करेगा ही नहीं है ना ते जदों बंदा चोरी कर लैंदा है तुसीं चोर नूं फड़दे हो वह कानून का डर किहो जिहा होया? कानून का डर तो हर एक मन के होना जरूरी है सब तो पहला फस्ट असी यही कह लॉ एंड ऑर्डर मेनटेन करना अपना स्टेट के अपनी सिटी के पर जेकर अजे सिंगर फिर भी अपन हरकत तो बाज नहीं होंगे फिर माफिया मांग के खेड़ा छुड़ाते दस ही दिता सारी गल हाँ मैं ना प्रिया जी जिक्र करना जरूरी बनता और खास करके क्योंकि पुलिस की भूमिका के माटू जी आप कुछ चीज़ा असं जानते हैं कि जेडे बंद ने विदेशों के दौरिया से रहना ना खास करके कलाकार जिन्होंने एक मिनट भी समा नहीं है किसी पासे भी जाने का एक एक मिनट के पैसे लेंदे ने पंद्रह पंद्रह मिनट सैकेंड के भी पैसे लेंदे ने तो वो ऐसे कलाकार जो कोटा कचहरिया के धक्के खाने पेंदे तो वह फाइनैशियली भी उन्हें कमजोर होना सी जां पैसे खर्च ते आने सी पर उहदे नाल उहदी इमेज बड़ी डाउन होनी सी जदों उहनूं 8-8 घंटे कितें कचहरी के सामने तरीक वास्ते खलोना पैंदा उहदे वास्ते बड़ी शर्म वाली गल सी तो वह इस फसीहत तो बचण दे लई उहने जिहड़ा विचकारला राह चुणिया तो वह इहो सीगा कि बटाले की प्रैस कोल जावां हथ जोड़ां माफ़ी मंगा तो बटाले की प्रैस कोल उहने पहलां जिहड़े सी साडे जर्नलिस्ट एसोसीएशन दे प्रधान ने जां उन्हां दी सारी यूनियन है और बाकी भी उत्थे साथी होर ने उन्हां साथियों के सामने उन्हें अपनी रिक्वेस्ट भेजी भई मैं मुआफ़ी मंगना चाहना है कि तुसीं मैनूं माफ़ कर सकते हो इन्ना डरिया होया सी क्योंकि पुलिस का डंडा बहुत तेज हो गया परेशान होंदी है ते आम जनता उहदे मगर जांदी क्यों है? मैं तां भी हुण कलाकार ही ने जी ठीक है जी हुण जिहदे मगर कार लगदा ना वैसे अजकल माहौल उहदा ना वेखो हुण पत्रकार कलाकार तो ये इन्हों भी हम चाहे सिंगर कर रहे अपने शो सिंगर भी असलीत दस दें फिर कई कई अजिहे मामले भी है जिन्हां विच कन्विक्ट हुंदे नजर आए भी है पहलां ते गां आउणगे भी मैनूं लगदा जो इन्हां दा हाल आ जी दी तरीक दे विच चल रहा एक यूथ दे रोल मॉडल आ यूथ इन्हां नूं बहुत वड्डी गिणती विच फॉलो कर रहा फिर जिन्नियां भी इन्हां दीआं गल्लां जिन्ना भी इन्हां दा पहरावा होवे चाहे बोल शब्दी बोल होण जां इन्हां दे गाणे होण उसनूं फॉलो करके अपनी जीवन दे विच अडोप्ट करदे आ ठीक है उसी तरह बंदूकां दा रोला पिया सी पहलां बंदूकां दे गाणा ए गोली चलदी जिथे पाबंदी हथियार दी उत्थे जट फायर करदा ते उत्थे फायर होए पंजाब दे विच किन्नियां जानां गईयां इन्हां सिंगरां दी बदौलत ही ओह गन फायर जिहड़े हुंदे आए आ
ਜਿਹੜੇ ਬੇਵਕਤੀ ਮੌਤ ਮਰ ਗਏ ਆ। ਦੂਸਰੀ ਗੱਲ ਇਹ ਪੁਲਿਸ ਡਿਪਾਰਟਮੈਂਟ ਨੂੰ ਕਹੀ ਜਾਂਦੇ ਹੁਣ ਐਲੀ ਮਾਗਟ ਨੇ ਆਰੋਪ ਲਗਾਇਆ ਵੀ ਮੈਨੂੰ ਮਾਵਾਂ ਭੈਣਾਂ ਦੀਆਂ ਗਾਲਾਂ ਕੱਢੀਆਂ, ਇਹ ਤਾਂ ਉਹ ਗੱਲ ਹੋ ਗਈ ਨਾ ਵੀ ਸੰਨੀ ਦਿਓਲ ਨੀ ਅੱਗ ਪ੍ਰਦਰਸ਼ਨ ਦੇ ਖਿਲਾਫ ਮਾਰਚ ਕਰਨ ਡੀ ਹੋਏ ਆਪਣੇ ਮੂੰਹੇ, ਇਹੋ ਜਿਹੀਆਂ ਗੱਲਾਂ ਕਰਨ ਨਾਲ ਦੇਣ ਸ਼ਾਂਤੀ ਮਾਰਚ ਕੱਢਣ ਡਿਆ ਹੋਏ, ਇਹਨਾਂ ਨੂੰ ਪੁੱਛੋ ਵੀ ਜਿਹੜੇ ਇਹਨਾਂ ਦੇ ਗਾਣਿਆਂ ਦੇ ਵਿੱਚ ਫੁੱਲਾਂ ਮੰਗਣ ਜਿਹੜਾ ਕਰਦੇ ਆਪਣੇ ਗਾਣਿਆਂ ਦਾ, ਉਹਦੇ ਵਿੱਚ ਆਪਦੀਆਂ ਮਾਵਾਂ ਭੈਣਾਂ ਦੇ ਸਮਾਨ ਉਹ ਜਿਹੜੀਆਂ ਲੜਕੀਆਂ ਵਾ ਉਹ ਦ੍ਰਿਸ਼ ਮਾਹੀ ਆਪਣੀ ਘਰ ਮਾਂ ਭੈਣ ਦੇ ਸਾਹਮਣੇ ਉਹ ਚੀਜ਼ਾਂ ਵੇਖ ਸਕਦੇ ਹਾਂ, ਜਿੰਨਾ ਗੰਦ ਇਹਨਾਂ ਲੋਕਾਂ ਨੇ ਪਾ ਦਿੱਤਾ, ਇਹ ਤਾਂ ਅਸੀਂ ਬੰਦੇ ਦਾ ਪੁੱਤ ਬਣਾਉਣ ਲਈ ਤਿਆਰ ਹਾਂ। ਬਿਲਕੁਲ, ਇੱਕ ਸਵਾਲ ਮੈਂ ਵੀ ਤੁਹਾਨੂੰ ਇਹ ਕਰ ਰਿਹਾ ਕਿ ਆਖਿਰ ਜਿਵੇਂ ਹੁਣ ਗੱਲ ਕੀਤੀ ਹੈ ਸਿੰਘੇ ਦੀ, ਬਟਾਲਾ ਪਹੁੰਚਦਾ, ਬਟਾਲਾ ਪਹੁੰਚ ਕੇ ਇਹ ਕਹੀਏ ਤਾਂ ਮੂਰਖ ਆ ਕੇ ਪਹੁੰਚਣ ਵਾਲੀ ਗੱਲ ਹੈ, ਕਿਉਂਕਿ ਉਹ ਅਗਰ ਸਟਾਰਡਮ ਦੇ ਵਿੱਚ ਆਉਂਦਾ ਤਾਂ ਬਟਾਲੇ ਦੇ ਵਿੱਚ ਬੜੀ ਰੌਲਾ ਪੈ ਜਾਣਾ ਸੀ ਵੀ ਕੋਈ ਕਲਾਕਾਰ ਆਇਆ ਉਹਦਾ ਨਾਂ ਵੱਜ ਵੱਜ ਕੇ, ਲੋਹੇ ਦੀ ਬੁੱਕੜ ਮਾਰੀ ਹੋਈ ਸੀ, ਬੜਾ ਉੱਥੇ ਪਹੁੰਚਦਾ। ਅੱਜ ਕੋਈ ਬਾਂਸਰ ਬਾਂਸਰ ਨਹੀਂ ਸੀ ਉਹਦੇ ਨਾਲ, ਕੋਈ ਕੁਛ ਨਹੀਂ। ਸਾਨੂੰ ਇਹ ਨਹੀਂ ਸਮਝ ਆਈ ਕਿ ਇਹਨਾਂ ਨੇ ਇਹੋ ਜਿਹਾ ਨੇਕ ਕੰਮ ਕਿਹੜਾ ਕਰਤਾ ਹੈ ਜਾਂ ਇਹੋ ਜਿਹਾ ਦੇਸ਼ ਭਗਤੀ ਦਾ ਕਿਹੜਾ ਕੰਮ ਕੀਤਾ ਹੈ, ਕਿਹੜੀ ਬਾਰਡਰ 'ਤੇ ਜਾ ਕੇ ਲੜਾਈ ਲੜਦੇ ਹੈ ਜਿਹਦੇ ਕਰਕੇ ਇਹਨਾਂ ਦੀ ਜਾਨ ਨੂੰ ਖਤਰਾ, ਔਰ ਇਹ ਨਾਲ ਬਾਂਸਰ ਰੱਖਦੇ ਨੇ, ਇਹ ਐਡਾ ਕਮਾਂਡੋ ਰੱਖਦੇ ਨੇ ਕਿ ਜਿੱਦਾਂ ਪਤਾ ਨਹੀਂ ਇਹਨਾਂ ਨੇ ਦੇਸ਼ ਆਦੇ ਖੇਡ ਕੇ ਪਾਈ BM ਦੀ ਇਲੈਕਸ਼ਨ ਲੜਨੀ ਹੁੰਦੀ ਇਹਨਾਂ ਨੇ, ਬਾਕੀ ਓਨਲੀ ਇੱਕ ਸਟੇਟਸ ਸਿੰਬਲ ਬਣਾਉਣ ਦੀ ਇੱਕ ਇਹਨਾਂ ਦੀ ਕਵਾਇਦ ਆ। ਇਹ 15-15-20 ਵੱਡੇ ਵੱਡੇ ਡੋਲਿਆਂ ਵਾਲੇ ਮੁੰਡੇ ਇਹਨਾਂ ਨੇ ਆਸੇ ਪਾਸੇ ਲੈ ਲੈਣੇ, ਕਿੰਨਾ ਨੂੰ ਖਤਰਾ ਯਾਰ, ਜਿਨ੍ਹਾਂ ਦੇ ਸਿਰ ਤੋਂ ਤੁਸੀਂ ਸਿੰਗਰ ਬਣੇ ਹੋ, ਇਹਨਾਂ ਨੇ ਤੁਹਾਡੇ ਉਹ ਫੈਨ ਆ, ਤੁਹਾਨੂੰ ਪਿਆਰ ਕਰਦੇ ਆ ਸਗੋ, ਠੀਕ ਆ, ਤੇ ਤੁਸੀਂ ਉਹਨਾਂ ਤੋਂ ਕੰਨੀ ਕਤਰੋਂ ਦੇ ਨਜ਼ਰ ਆਉਂਦੇ, ਫਿਰ ਮੂੰਹ ਲਗਾਓਗੇ ਉਹਨਾਂ ਦਾ ਮਤਲਬ ਕੀ? ਫਿਰ ਯੂਰਤ ਇਹਨਾਂ ਦੀ ਗਾਣਿਆਂ ਤੱਕ ਹੀ ਸੀਮਤ ਰਹਿ ਗਈ ਆ, ਪਬਲਿਕ ਦੇ ਵਿੱਚ ਰਿਐਲਿਟੀ ਦੇ ਵਿੱਚ ਕੀ ਯੂਰਤ ਆ? ਮੂੰਹ ਟੱਕ ਕੇ ਰਾਤ ਨੂੰ ਬਿਨਾਂ ਚੁੱਪ ਚੁਪੇ ਤੇ ਆਉਣਾ, ਮਾਫੀ ਮੰਗ ਕੇ ਜਾਣਾ, ਇਹ ਆ ਯੂਰਤ ਇਹਨਾਂ ਦੀ? ਬਿਲਕੁਲ, ਅਸਲੀ ਜ਼ਰੂਰਤ ਜਿਹੜੀ ਹੈ, ਵੇਖੋ ਗਾਣਿਆਂ 'ਚ ਬੋਲ ਦੇਣਾ ਹੋਰ ਗੱਲ ਹੈ, ਗੁਰਦਾ ਲੈ ਕੇ ਆਉਣਾ ਹੋਰ ਗੱਲ ਹੈ, ਜਿਵੇਂ ਕਿਹਾ ਜਾਂਦਾ ਨਾ ਕਿ ਰਿਵਾਲਵਰ 'ਤੇ ਹਰ ਕੋਈ ਰੱਖ ਸਕਦਾ, ਲੇਕਿਨ ਚਲਾਉਣ ਵਾਸਤੇ ਗੁਰਦਾ ਜਿਗਰਾ ਚਾਹੀਦਾ, ਉਹ ਹਰ ਇੱਕ ਦੇ ਕੋਲ ਨਹੀਂ। ਰਿਸ਼ਪਾਲ ਜੀ, ਜੇ ਆਪਾਂ ਗੱਲ ਕੀਤੀ ਜਾਵੇ ਪਿਛਲੇ ਸਮੇਂ ਦੀ ਗਾਇਕੀ ਤੇ ਹੁਣ ਸਮੇਂ ਦੀ ਗਾਇਕੀ ਦੇ ਵਿੱਚ, ਪਹਿਲਾਂ ਤਾਂ ਕੋਈ ਬਾਂਸਰ ਨਹੀਂ ਹੁੰਦੇ ਸੀ, ਬਹੁਤ ਗਾਇਕ ਹੋਏ ਨੇ ਜਿਨ੍ਹਾਂ ਨੂੰ ਦੇਖਣ ਦੇ ਲਈ ਲੱਖਾਂ ਹੀ ਭੀੜ ਉਮੜਦੀ ਹੁੰਦੀ ਸੀ, ਹਨਾ, ਤੇ ਕੀ ਤੁਹਾਨੂੰ ਕੀ ਲੱਗਦਾ ਹੈ ਕਿ ਅੱਜ ਦੇ ਸਮੇਂ ਦੇ ਨਾਲ ਜੇ ਤੁਸੀਂ ਕੰਪੇਅਰ ਕਰਦੇ ਹੋ ਤੁਹਾਨੂੰ ਕਿਹੜੀਆਂ ਚੀਜ਼ਾਂ ਬਹੁਤ ਜ਼ਿਆਦਾ ਖਟਕਦੀਆਂ ਨੇ? ਮੈਡਮ, ਤਾਂ ਸਭ ਤੋਂ ਜ਼ਿਆਦਾ ਜਿਹੜੀ ਗੱਲ ਖਟਕਦੀ ਹੈ ਨਾ, ਅਸਲ ਦੇ ਵਿੱਚ ਉਦੋਂ ਮਿਲਦਾ ਸੀ ਉਹਨਾਂ ਨੂੰ ਲੋਕਾਂ ਦਾ ਪਿਆਰ, ਉਹ ਕਰਦੇ ਸੀ ਲੋਕਾਂ ਦੇ ਦਿਲਾਂ ਦੇ ਰਾਜ, ਇਹ ਇੰਨਾ ਕੁ ਗੰਦ ਬੋਲਦੇ ਨੇ ਔਰ ਇੰਨਾ ਕੁ ਗੰਦੇ ਗਾਣੇ ਬੋਲਦੇ ਨੇ ਔਰ ਇੰਨਾ ਕੁ ਸਮਾਜ ਦੇ ਦੁਸ਼ਮਣ ਨੇ, ਘੁਣ ਵਾਂਗੂ ਖਾ ਰਹੇ ਨੇ ਪੰਜਾਬ ਦੇ ਸਮਾਜ ਨੂੰ, ਇਹਨਾਂ ਨੂੰ ਇਹ ਡਰ ਹੈ ਕਿ ਕੋਈ ਵੀ ਅਣਖੀ ਸੂਰਮਾ ਪੰਜਾਬੀ ਪੁੱਤ ਕਿਤੇ ਇਹਨਾਂ ਨੂੰ ਜੁੰਡਿਆਂ ਤੋਂ ਵੜ ਕੇ ਧੂ ਨਾ ਲਵੇ, ਲੰਮੇ ਨਾ ਪਾ ਲਏ, ਕਿਉਂਕਿ ਜਿੰਨਾ ਗੰਦ ਇਹਨਾਂ ਪੰਜਾਬ ਦੀ ਫਿਜ਼ਾ 'ਚ ਘੋਲ ਦਿੱਤਾ ਹੈ, ਪੰਜਾਬ ਦੇ ਸੱਭਿਆਚਾਰ 'ਚ ਘੋਲ ਦਿੱਤਾ ਹੈ, ਇਹਨਾਂ ਨੂੰ ਡਰ ਹੈ ਛਿੱਤਰਾਂ ਦਾ, ਇਹਨਾਂ ਨੂੰ ਡਰ ਹੈ ਕਿ ਕੋਈ ਇਹ ਕਣਖੀ ਸੂਰਮਾ ਕਿਤੇ ਅੱਗੋਂ ਉੱਠ ਕੇ ਇਹਨਾਂ ਨੂੰ ਕਿਤੇ ਬਿਲਕੁਲ ਹੈ ਪੀ ਕੇ ਨਾ ਰੱਖ ਦੇਵੇ, ਛਿੱਤਰ ਬਹੁਤ ਵੱਜਦੇ ਜੇ ਸਮਾਂ ਆਉਣਾ, ਜੇ ਜਿੰਨੇ ਮਰਜ਼ੀ ਬਾਂਸਰ ਰੱਖ ਲੈਣ, ਜਿਹੜੀ ਭੀੜ ਨੂੰ ਇਹ ਬੰਦੇ ਧੱਕੇ ਮਾਰਦੇ ਆ, ਜਿਸ ਦਿਨ ਇਸ ਭੀੜ ਨੇ ਧੱਕਿਆ ਇਹੋ ਜਿਹਾ ਧੱਕ ਦੇਣਾ, ਇਹਨਾਂ ਨੇ ਲੱਭਣਾ ਨਹੀਂ ਕਿਤੇ ਵੀ। ਸੋ ਇੱਕ ਗੱਲ ਜਿਹੜੀ ਜ਼ਰੂਰ ਹੈ, ਮੈਂ ਇਹਨਾਂ ਕੋਲੋਂ ਪੁੱਛਣੀ ਚਾਹੂੰਗਾ, ਮੈਂ ਸਵਾਲ ਇੱਕ ਕਰਨਾ ਚਾਹੂੰਗਾ, ਤੁਸੀਂ ਕੀ ਸਮਝਦੇ ਹੋ ਕਿ ਇਹ ਜਿਹੜਾ ਸਿੰਘ ਹੈ ਬਟਾਲੇ ਦੇ ਵਿੱਚ ਮੁਆਫ਼ੀ ਮੰਗਣ ਆਇਆ, ਪੱਤਰਕਾਰਾਂ ਦੇ ਕੋਲ ਗੋਡੇ ਟੇਕੀ ਉਹਨੇ ਤਰਲੇ ਰਹੇ, ਕਿਸ ਵਜ੍ਹਾ ਕਰਕੇ? ਮਤਲਬ ਐਡਾ ਰੁਤਬਾ, ਇੰਨਾ ਉਹਦਾ ਹੰਕਾਰ, ਇੰਨੀ ਵਾਕਬੀ, ਇੰਨੀਆਂ ਜਿਹੜੀ ਕਹੀ ਇਹਦਾ ਵੱਡੇ ਮੀਡੀਆ ਦੇ ਅਦਾਰਿਆਂ ਦੇ ਵਿੱਚ ਉਹਦੀ ਤੂਤੀ ਬੋਲਦੀ ਹੈ, ਉਹ ਆਖਿਰ ਮਾਫ਼ੀ ਮੰਗਣ ਪਿੱਛੇ ਰਾਜ ਕੀ ਹੈ? ਵੇਖੋ, ਸਭ ਤੋਂ ਪਹਿਲਾਂ ਜਦੋਂ ਕਾਨੂੰਨ ਸਖਤੀ ਵਿਖਾਉਂਦਾ ਵਾ, ਜਦੋਂ ਕਾਨੂੰਨ ਦਾ ਡਰ ਇਹਨਾਂ ਦੇ ਮਨਾਂ ਦੇ ਵਿੱਚ ਬੈਠਦਾ, ਇਹਨਾਂ ਨੇ ਵਿਦੇਸ਼ਾਂ ਦੇ ਵਿੱਚ ਜਾਣਾ ਹੁੰਦਾ, ਜਿੱਥੇ ਇਹਨਾਂ ਨੂੰ ਮੋਟਾ ਰੁਪਈਆ ਜਿਹੜਾ ਡਾਲਰਾਂ ਦੇ ਰੂਪ ਦੇ ਵਿੱਚ ਇਹਨਾਂ ਨੂੰ ਮਿਲਦਾ, ਉਹ ਡਾਲਰ ਇੱਥੇ ਕਨਵਰਟ ਹੁੰਦੇ ਆ ਰੁਪਈਆਂ ਦੇ ਵਿੱਚ, ਉਹ ਵੱਡੋ ਬਹੁਤ ਵੱਡੀ ਕਰੋੜਾਂ ਅਰਬਾਂ ਦੀ ਰਾਸ਼ੀ ਉਹ ਬਣ ਜਾਂਦੀ ਆ, ਉੱਥੇ 15-20 ਲੱਖ 50 ਲੱਖ ਕਰੋੜ ਰੁਪਈਆ ਇਹਨਾਂ ਨੇ ਇੱਕ ਵੀਡੀਓ ਤੋਂ ਲਾਇਆ ਹੁੰਦਾ, ਠੀਕ ਆ, ਇੱਥੇ 50-50 ਕਰੋੜ ਰੁਪਈਆ ਉਸ ਵੀਡੀਓ ਤੋਂ ਕਮਾਉਂਦੇ ਆ ਇਹ ਲੋਕ, ਜੋ ਇਹਨਾਂ ਦਾ ਬਿਜ਼ਨਸ ਕਮਿਊਨਿਟੀ ਇਹਨਾਂ ਨੇ ਬਣਾ ਦਿੱਤਾ ਵਾ, ਇਹ ਵਪਾਰਕ ਚੀਜ਼ ਬਣਾ ਕੇ ਰੱਖ ਦਿੱਤੀ ਆ ਇੱਕ ਮਿਊਜ਼ਿਕ ਨੂੰ, ਇੱਕ ਆਪਣੀ ਗਾਇਕੀ ਲੈ ਕੇ। ਦੂਸਰੀ ਗੱਲ, ਜਦੋਂ ਅਸੀਂ ਇਹਨਾਂ ਦੇ FIR ਕਰਦੇ ਆ, ਇਹਨਾਂ ਦੇ ਪਾਸਪੋਰਟ ਰੱਖਦੇ ਆਪਣੇ ਕੋਲ, ਕਾਕਾ ਜੀ 19 ਤਰੀਕ ਨੂੰ ਤਰੀਕ ਆ ਕੋਰਟ ਦੇ ਵਿੱਚ, ਪੇਸ਼ ਹੋਇਓ ਨਾ ਪੇਸ਼ ਹੋਵੋਗੇ ਤੇ 3 ਮਹੀਨੇ ਲਈ ਤੁਹਾਨੂੰ ਜੇਲ੍ਹ ਯਾਤਰਾ ਕਰਨੀ ਪਏਗੀ। DO ਕਰਾਲ 2 ਕੇਸ ਇਹਨਾਂ ਦੇ ਪੈ ਗਏ, ਫਿਰ ਇਹਨਾਂ ਨੂੰ ਪਰਮਿਸ਼ਨ ਨੀ ਮਿਲਣੀ ਅਬਰੋਡ ਜਾਣ ਦੀ, ਵੱਖ ਵੱਖ ਕੰਟਰੀਆਂ ਦੇ ਵਿੱਚ ਇਹਨਾਂ ਨੇ ਸ਼ੂਟਿੰਗਸ ਲਈ ਜਾਣਾ ਹੁੰਦਾ, ਆਪਦੇ ਪੈਸਿਆਂ ਦੀ ਖਾਤਰ, ਜਿਹੜਾ ਇਹਨਾਂ ਨੂੰ ਕਰੋੜਾਂ ਰੁਪਏ ਦਾ ਉਹ ਬਜਟ ਇਹਨਾਂ ਦਾ ਬਣਦਾ ਵਾ, ਜੋ ਵੀ ਇਹਨਾਂ ਨੂੰ ਰੈਵਨਿਊ ਪ੍ਰਾਪਤ ਹੁੰਦਾ, ਉਸ ਨੂੰ ਕਮਾਉਣ ਦੀ ਖਾਤਰ ਇਹ ਲੋਕ ਇਹੋ ਜਿਹੀ ਸ਼ਰਮਿੰਦਗੀ ਦਾ ਸਾਹਮਣਾ ਕਰਨ ਨੂੰ ਵੀ ਤਿਆਰ ਹੋ ਜਾਂਦੇ ਆ, ਗੋਡੇ ਟੇਕਣ ਲਈ ਕਿ ਤੁਹਾਡੇ ਪੈਰਾਂ ਨੂੰ ਅਥਲੇ ਨੱਕ ਰੜਨ ਤੱਕ ਵੀ ਇਹ ਲੋਕ ਜਾਣਗੇ। ਕਾਨੂੰਨ ਦੀ ਗੱਲ ਕਰ ਰਹੇ ਹਾਂ, ਕਾਨੂੰਨ ਦੀ, ਦੇਖੋ ਕਾਨੂੰਨ
ਕਾਨੂੰਨ ਨੇ ਕਿੰਨੇ ਵਧੀਆ ਕੰਮ ਕੀਤੇ ਆ ਵੱਡੇ ਵੱਡੇ ਦੱਸੋ ਕਿ ਤੇ ਇਹ ਤਾਂ ਨਹੀਂ ਕਿ ਪੁੱਛ ਕੇ ਇਸਦੇ ਬਾਰੇ ਠਾਣੇ ਸਾਦੇ ਹੋ ਤੇ ਬਾਅਦ ਚ ਸੈਲਫੀਆਂ ਵਿੱਚ ਟੱਪਾ ਨੂੰ ਸਾਦੇ ਹੋ ਵੇਖੋ ਜੀ ਇਹਦਾ ਅਲੀ ਮੰਗਟ ਨੇ ਦੱਸ ਦਿੱਤਾ ਵੀ ਉਹਦੀ ਸੈਲਫੀ ਲਈ ਹੈ ਕਿ ਉਹਦਾ ਕੀ ਕੀ ਉਹਦਾ ਨਾਂ ਕੀ ਹੋਇਆ ਜੋ ਵੀ ਕਾਨੂੰਨ ਦੇ ਮੁਤਾਬਕ ਜੋ ਵੀ ਉਹਨੂੰ ਟ੍ਰੀਟਮੈਂਟ ਦੇਣਾ ਸੀ ਉਹ ਅਸੀਂ ਪ੍ਰੋਪਰ ਦਿੱਤਾ ਬਾਕੀ ਉਹ ਦੱਸਦਾ ਹੀ ਫਿਰਦਾ ਕੀ ਕੁਝ ਹੋਇਆ ਜੀ ਜੀ ਬਿਲਕੁਲ ਬਿਲਕੁਲ ਉਹਦਾ ਸਭ ਕੁਝ ਬੰਦੇ ਦਾ ਚਾਹੇ ਉਹ ਵੱਡੇ ਤੋਂ ਵੱਡਾ ਪੋਲੀਟੀਸ਼ੀਅਨ ਉਹਦੀ ਸਿਫਾਰਿਸ਼ ਕਰੇ ਵੱਡੇ ਤੋਂ ਵੱਡਾ ਕੋਈ ਉਹਦਾ ਲਾਅ ਮੇਕਰ ਉਹਦੀ ਸਿਫਾਰਿਸ਼ ਕਰੇ ਸਾਡਾ ਪੰਜਾਬ ਪੁਲਿਸ ਦਾ ਡੰਡਾ ਬਿਲਕੁਲ ਲਿਆਜ ਨਹੀਂ ਕਰੇਗਾ ਇਹ ਉਹਨਾਂ ਲੋਕਾਂ ਨੂੰ ਇੱਕ ਤਾੜਨਾ ਉਹਨਾਂ ਗਾਇਕਾਂ ਨੂੰ ਇੱਕ ਤਾੜਨਾ ਵਾ ਵੀ ਬੰਦੇ ਦੇ ਬਣ ਜਾਓ ਪੁੱਤ ਇਹਦੇ ਇਹਦੇ ਰਾਹੀਂ ਬਣਾਵਾਂਗੇ ਜਿਵੇਂ ਗੱਲ ਕੀਤੀ ਨਾ ਇਹਨਾਂ ਗਾਇਕ ਕੀਤੀ ਅਲੀ ਮੰਗੜ ਦੀ ਜਦੋਂ ਅਲੀ ਮੰਗੜ ਦੇ ਬਾਰੇ ਦੱਸਿਆ ਤੇ ਇਹਨਾਂ ਨੇ ਉਹਦਾ ਸੱਭਿਆਚਾਰ ਬਹੁਤ ਸਜਾਤਾ ਸੀ ਬੜਾ ਪਿਆਰ ਕੀਤਾ ਨਾ ਜੀ ਬਹੁਤ ਉਹ ਬਾਹਰ ਆ ਕੇ ਕਿਤੇ ਨਾ ਕਿਤੇ ਪੱਤਰਕਾਰਾਂ ਨੇ ਉਹਨਾਂ ਨੇ ਚੀਜ਼ ਦੱਸੀ ਹੈ ਪੂਰੇ ਜੀ ਉਹਦੇ ਸਾਜ ਵਜਾਏ ਆ ਆਪ ਉਹਦੇ ਰਿਆਜ਼ ਅਸੀਂ ਕਰਵਾਏ ਆ ਕਿਦਾਂ ਕਿਵੇਂ ਫਿਰ ਸਿੰਘਾ ਕਾਬੂ ਨਹੀਂ ਆਇਆ ਸਿੰਘੇ ਨੂੰ ਵੀ ਪੁੱਛ ਲੈਣਾ ਬਾਈ ਕੀ ਬੋਲਦਾ ਫਿਰ ਆਪੇ ਦੱਸਣਾ ਜੀ ਉਹਨੇ ਆਣ ਕੇ ਵੀ ਕੀ ਬੋਲਦਾ ਕੌਣ ਬੋਲਦਾ ਪਟਾ ਬੋਲਦਾ ਕਿ ਪੰਜਾਬ ਪੁਲਿਸ ਦਾ ਡੰਡਾ ਬੋਲਦਾ ਨਾ ਵੀਰੇ ਨਾ ਵੀਰੇ ਹੁਣ ਉਹਨੂੰ ਪੁੱਛੋ ਕਿ ਹਾਂ ਸਿੰਘੇ ਕੌਣ ਬੋਲਦਾ ਹੁਣ ਤੇ ਉਹਨੇ ਕਹਿਣਾ ਪਾਹਾ ਬਟਾਲੇ ਵਾਲੀ ਮਾਫੀ ਬੋਲ ਮਾਫੀ ਬੋਲਦੀ ਰਿਸ਼ਪਾਲ ਜੀ ਰਿਸ਼ਪਾਲ ਜੀ ਸਭ ਤੋਂ ਮੇਨ ਚੀਜ਼ ਇਹ ਹੈ ਕਿ ਦੇਖੋ ਜੇ ਅਲੀ ਮੰਗੜ ਦੀ ਗੱਲ ਕਰ ਰਿਹਾ ਇਹ ਹਨਾ ਤੇ ਹਮੇਸ਼ਾ ਨਾ ਇਹ ਆਪਸ ਦੇ ਵਿੱਚ ਲਾਈਵ ਹੋ ਕੇ ਇੱਕ ਦੂਜੇ ਨੂੰ ਗਾਲਾਂ ਕੱਢਦੇ ਹਨ ਤੇ ਤੁਹਾਨੂੰ ਵੀ ਲੱਗਦਾ ਕਿ ਭਾਵੇਂ ਅੱਜ ਲਾਈਵ ਹੋ ਕੇ ਗਾਲਾਂ ਕੱਢਦੇ ਕੱਲ ਨੂੰ ਸ਼ਾਮੀ ਚਾਹ ਪੀਂਦੇ ਹੋਣ ਵੀ ਚੱਲ ਮੈਂ ਤਾਂ ਮਸ਼ਹੂਰ ਹੋ ਗਿਆ ਤੇ ਨਾਲ ਦੀ ਨਾਲ ਤੂੰ ਵੀ ਮਸ਼ਹੂਰ ਹੋ ਗਿਆ ਬਿਲਕੁਲ ਪ੍ਰਿਆ ਜੀ ਮੈਂ ਇਸ ਗੱਲ ਨਾਲ ਸਹਿਮਤ ਹਾਂ ਇਟਸ ਓਨਲੀ ਦੇ ਆਰ ਆਲ ਪਬਲਿਸਿਟੀ ਸਟੰਟ ਕਿਉਂਕਿ ਜਿਹੜੇ ਬੰਦੇ ਅੱਜ ਚਰਚਾ ਦੇ ਵਿੱਚ ਨਹੀਂ ਆ ਕੋਈ ਵੀ ਉਸ ਤਰ੍ਹਾਂ ਦੀ ਕੋਈ ਹਰਕਤ ਕਰਦੇ ਨੇ ਪਰ ਤੁਹਾਡਾ ਕੰਮ ਜ਼ਰੂਰ ਵਧਾ ਜਾਂਦੇ ਆ ਹੋਰ ਵੀ ਬੜਾ ਕੁਝ ਚੱਲਦਾ ਪਰ ਅਸੀਂ ਕਿਸੇ ਨਾਲ ਵੀ ਸਮਝੌਤਾ ਕਰਨ ਨੂੰ ਤਿਆਰ ਨਹੀਂ ਆ ਪੰਜਾਬ ਦੀ ਅਮਨ ਸ਼ਾਂਤੀ ਨੂੰ ਬਰਕਰਾਰ ਰੱਖਣ ਦੇ ਲਈ ਸਾਨੂੰ ਆਪਣੀਆਂ ਜਾਨਾਂ ਵੀ ਜਿੱਦਾਂ ਹੁਣ ਅੱਜ ਕੱਲ ਸਿੰਗਰ ਗੰਦ ਬੋਲਦੇ ਆ ਕਰਦੇ ਮਾੜਾ ਪੰਜਾਬ ਪੁਲਿਸ ਤਾਂ ਨਹੀਂ ਕਰਦੀ ਵੇਖੋ ਇਹ ਤਾਂ ਤੁਸੀਂ ਸਾਨੂੰ ਕੰਪੈਰੀਜ਼ਨ ਕਰ ਦਿੱਤਾ ਨਾ ਉਹਨਾਂ ਦੇ ਨਾਲ ਨਹੀਂ ਮੈਂ ਪੁੱਛਿਆ ਵੈਸੇ ਮਤਲਬ ਮੈਂ ਕਹਿੰਦਾ ਪੰਜਾਬ ਮਤਲਬ ਹੁਣ ਵੈਸੇ ਉਹ ਤਾਂ ਘਰ ਦੇ ਵਿੱਚ ਵੀ ਆਪਾਂ ਕਿਸੇ ਲਈ ਸ਼ਾਮ ਨੂੰ ਕੋਈ ਵੀ ਤੁਹਾਡੇ ਆਪਣੀ ਇਕੱਲੀ ਪੰਜਾਬ ਦੀ ਪੁਲਿਸ ਦੀ ਗੱਲ ਨਾ ਕਰੋ ਜੇ ਆਪਾਂ ਪੰਜਾਬ ਦੇ ਮੀਡੀਆ ਤੇ ਜਦੋਂ ਉਂਗਲ ਚੱਕਦਾ ਕੋਈ ਜਾਂ ਮੀਡੀਆ ਦੇ ਬਾਰੇ ਕੋਈ ਅਪ ਸ਼ਬਦ ਬੋਲਦਾ ਸਭ ਮੀਡੀਆ ਨੂੰ ਇੰਨਾ ਹਲਕੇ ਦੇ ਵਿੱਚ ਇਹਨਾਂ ਕਲਾਕਾਰਾਂ ਨੇ ਕਿਉਂ ਲਿਆ ਕਿਉਂਕਿ ਇਹ ਮੀਡੀਆ ਨੇ ਇਹਨਾਂ ਨੂੰ ਫਰਸ਼ ਤੋਂ ਅਰਸ਼ ਤੇ ਪਹੁੰਚਾਇਆ ਸੀਗਾ ਔਰ ਇਹ ਮੀਡੀਆ ਇਹਨਾਂ ਨੂੰ ਜਦੋਂ ਵੀ ਇਹ ਮੀਡੀਆ ਦੇ ਨਾਲ ਜੇ ਕਿਤੇ ਵਿਗਾੜ ਬਹਿੰਦੇ ਨੇ ਤਾਂ ਫਿਰ ਇਹ ਅਰਸ਼ ਤੋਂ ਫਰਸ਼ ਤੇ ਕਦੋਂ ਆਉਂਦੇ ਨੇ ਪਤਾ ਨਹੀਂ ਲੱਗਦਾ ਪਤਾ ਨਹੀਂ ਕਿੰਨੇ ਕਲਾਕਾਰ ਰੁੜ ਗਏ ਨੇ ਸੋ ਇਹ ਮੀਡੀਆ ਦੇ ਨਾਲ ਜਿਹੜਾ ਨਵਾਂ ਟ੍ਰੈਂਡ ਚੱਲਿਆ ਕਲਾਕਾਰਾਂ ਦਾ ਕਿ ਮੀਡੀਆ ਦੇ ਨਾਲ ਸਿੰਗ ਫਸਾਉਣ ਲੱਗ ਪਏ ਨੇ ਇਹ ਕੀ ਕਾਰਨ ਹੈ ਆਪਣਾ ਰਿਸ਼ਪਾਲ ਜੀ ਇਹ ਕੋਈ ਨਵਾਂ ਟ੍ਰੈਂਡ ਨਹੀਂ ਹੈਗਾ ਆਪਾਂ ਬੋਲੀਵੁੱਡ ਐਕਟਰਸ ਦੇਖਦੇ ਹਾਂ ਬਹੁਤ ਵੱਡੇ ਵੱਡੇ ਐਕਟਰ ਸੈਲੀਬ੍ਰਿਟੀਜ਼ ਨਾਲ ਉਹਨਾਂ ਨੇ ਵੀ ਉਹਨਾਂ ਦੇ ਵੀ ਜਿਹੜੇ ਬਾਉਂਸਰਸ ਆ ਆਪ ਖੁਦ ਵੀ ਜਿੱਦਾਂ ਸਲਮਾਨ ਖਾਨ ਜੀ ਮੈਂ ਨਾਮ ਹੀ ਲੈ ਲੈਂਦਾ ਸਲਮਾਨ ਖਾਨ ਜੀ ਸੰਜੇ ਦੱਤ ਜੀ ਹੋਰ ਵੀ ਕਈ ਇਸ ਤਰ੍ਹਾਂ ਦੇ ਸੀਨੀਅਰ ਐਕਟਰਸ ਨੇ ਉਹਨਾਂ ਨੇ ਵੀ ਮੀਡੀਆ ਦੇ ਨਾਲ ਬੜੀ ਕਿਸੇ ਲਈ ਧੱਕੇਸ਼ਾਹੀ ਵੀ ਕੀਤੀ ਹੈ ਜਾਂ ਉਹਨਾਂ ਦੀ ਕੋਈ ਜ਼ਿਆਦਾ ਫੋਟੋਗ੍ਰਾਫੀ ਜਾਂ ਕਰਦਾ ਜਾਂ ਕਿੱਦਾਂ ਧੱਕੇ ਵੀ ਵੱਜੇ ਆ ਘਸੁੰਨ ਮੁੱਕੀ ਵੀ ਚੱਲਦੇ ਰਹੇ ਆ ਠੀਕ ਆ ਬਾਕੀ ਜੇ ਇਹਨਾਂ ਨੂੰ ਆਪ ਦਾ ਹੰਕਾਰ ਇਹਨਾਂ ਦਾ ਬੋਲਦਾ ਜੋ ਇਹਨਾਂ ਨੂੰ ਪੈਸੇ ਦਾ ਲੋੜ ਤੋਂ ਵੱਧ ਇਹਨਾਂ ਨੂੰ ਜਿਹੜੀ ਆ ਸੈਲੀਬ੍ਰਿਟਨੈਸ ਮਿਲ ਗਈ ਆ ਲੋੜ ਤੋਂ ਵੱਧ ਇਹਨਾਂ ਨੂੰ ਪ੍ਰਸ਼ੰਸਾ ਲੋਕਾਂ ਨੇ ਦਿੱਤੀ ਗਾਲਾਂ ਲਗਾਇਆ ਹੱਥਾਂ ਤੇ ਚੱਕਿਆ ਉਹ ਇਹਨਾਂ ਕੋਲ ਸਾਂਭੀ ਨਹੀਂ ਜਿਹੜਾ ਬਟਾਲੇ ਵਾਲਿਆਂ ਨੇ ਕੱਲ ਫਿਰ ਪ੍ਰੈਸ ਵਾਲੇ ਜਿਹੜੇ ਬਟਾਲੇ ਵਾਲੇ ਸੀਗੇ ਉਹਨਾਂ ਨੇ ਬੜਾ ਮਾਨ ਸਨਮਾਨ ਕੀਤਾ ਬੰਦੇ ਦਾ ਇਹ ਤੁਹਾਨੂੰ ਇਹ ਕਿਵੇਂ ਮਤਲਬ ਕਿਸ ਨਜ਼ਰੀਏ ਨਾਲ ਦੇਖੀ ਆਪਾਂ ਕਿ ਆਲ ਓਵਰ ਪੂਰਾ ਪੰਜਾਬ ਦੀ ਨਹੀਂ ਦੇਸ਼ ਦੀ ਪ੍ਰੈਸ ਦੀ ਦੇਸ਼ ਦੇ ਮੀਡੀਆ ਦੀ ਪ੍ਰੈਸ ਦਾ ਇੱਜ਼ਤ ਦਾ ਸਵਾਲ ਸੀਗਾ ਸੋ ਉਹਨੂੰ ਬਹਾਲ ਰੱਖਿਆ ਬਟਾਲਾ ਦੀ ਪ੍ਰੈਸ ਨੇ ਗੁਰਦਾਸਪੁਰੀਏ ਜਦ ਵੀ ਕਰਦੇ ਨੇ ਕੁਛ ਵੱਖਰੇ ਕਰਦੇ ਨੇ ਤੋ ਇਹ ਬੰਦਾ ਜਿਹਦੇ ਬਾਰੇ ਕਿਹਾ ਜਾ ਰਿਹਾ ਸੀ ਕਿਉਂਕਿ ਐਸੇ ਮੈਸੇਜ ਵੀ ਆਏ ਸੀ ਕਿ ਸਿੰਘਾ ਪਰਵਾਹ ਨਹੀਂ ਕਰਦਾ ਨਹੀਂ ਆਪਣੀ ਸਟੇਜ ਤੋਂ ਵੀ ਗੱਲ ਕੀਤੀ ਸੀ ਕਿ ਮੈਨੂੰ ਭਜਾਉਣਾ ਕੀ ਕਿਸੇ ਨੇ ਮੈਂ ਤਾਂ ਆਪਣੀ ਡਿੱਗੀ ਦੇ ਵਿੱਚ ਪਾ ਕੇ ਲੈ ਜਾਂਦਾ ਸੋ ਇਸ ਤਰ੍ਹਾਂ ਦੀਆਂ ਇਹਨੇ ਵਾਰਨਿੰਗਾਂ ਦਿੱਤੀਆਂ ਸੀ ਇਹ ਅੱਜ ਜਦੋਂ ਆਪਣੀ ਵੀਡੀਓ ਦੇਖੇਗਾ ਅਤੇ ਉਹਦੇ ਬਾਅਦ ਮੁਆਫੀ ਵਾਲੀ ਵੀਡੀਓ ਕੰਪੇਅਰ ਕਰੇਗਾ ਅਤੇ ਇਹ ਮਤਲਬ ਕਿਸ ਤਰੀਕੇ ਨਾਲ ਇਹ ਆਪਣੀਆਂ ਨਜ਼ਰਾਂ 'ਚ ਆਪਣਾ ਕਿਰਦਾਰ ਕਿਹੋ ਜਿਹਾ ਪੇਸ਼ ਹੋਏਗਾ ਵੇਖੋ ਰਿਸ਼ਪਾਲ ਜੀ ਜੋ ਗਰਜਤੇ ਹੈ ਉਹ ਬਰਸਤੇ ਨਹੀਂ ਹੋਤੇ ਕਭੀ ਕਬਾਬ ਤੇ ਨਾ ਨੇ ਰਿਸ਼ਪਾਲ ਜੀ ਇਹਨਾਂ ਦੇ ਲਈ ਕਿਹੜੀ ਇਹ ਕੋਈ ਪਹਿਲੀ ਗੱਲ ਹੈ ਪਤਾ ਨਹੀਂ ਕਿੰਨੀ ਵਾਰ ਇਹ ਚੀਜ਼ਾਂ ਹੁੰਦੀਆਂ ਨੇ ਤੇ ਜੇ ਸਿੰਘੇ ਦੀ ਗੱਲ ਕਰੀਏ ਸਿੰਘਾ ਜੀ ਤਾਂ ਪਹਿਲਾਂ ਵੀ ਆਲਰੇਡੀ ਮਾਫੀ ਵੀ ਮੰਗ ਚੁੱਕੇ ਆ ਤੇ ਤੁਹਾਨੂੰ ਵੀ ਪਤਾ ਹੈ ਕਿ ਪੂਰਾ ਮਾਮਲਾ ਕੀ ਸੀਗਾ ਮੈਂ ਬਟਾਲਾ ਬਸ ਇਹ ਫਿਰ ਅਸੀਂ ਕਹੀਏ ਇਹ ਗੱਲ ਜੀ ਗੱਲ ਅੱਜ ਕੱਲ੍ਹ ਇਹ ਗੱਲ ਹੈ ਫਿਰ ਇਹ ਨਵਾਂ ਡਾਇਲੋਗ ਕੀ ਮਸ਼ਹੂਰ ਹੋਏਗਾ ਮਾਫੀ ਮੰਗਦਾ ਵੀਰੇ ਸਿੰਘੇ ਦੀ ਮਾਫੀ ਬੋਲਦੀ ਹੈ ਵੀਰੇ ਮੈਂ ਤਾਂ ਇਹ ਗੱਲ ਬਾਕੀ ਬਿੱਟੂ ਜੀ ਜਿਹੜੀ ਤੁਸੀਂ ਮੀਡੀਆ ਬਟਾਲਾ ਮੀਡੀਆ ਦੀ ਗੱਲ ਕਰ ਰਹੇ ਹੋ ਵੀ ਉਹਨਾਂ ਦੇ ਅੱਗੇ ਝੁਕਿਆ ਵਾ ਆ ਕੇ ਠੀਕ ਆ ਮੈਂ ਵਧੀਆ ਵਾ ਉਹਨਾਂ ਦਾ ਜਿਹੜਾ ਸਟੈਂਡ ਉਹਨਾਂ ਨੇ ਲਿਆ ਵਾ ਬਟਾਲਾ ਦੀ ਰਿਸ਼ਪਾਲ ਜੀ ਇਹਨੂੰ ਆਪਾਂ ਕਿਤੇ ਖੁੱਲ੍ਹ ਦਿਲੀ ਵੀ ਕਹਿ ਸਕਦੇ ਆ ਕਿ ਮਾਫੀ ਮੰਗਣੀ ਵੀ ਬਹੁਤ ਵੱਡੀ ਇੱਕ ਗੱਲ ਹੁੰਦੀ ਆ ਤੇ ਇਸ ਨੂੰ
ਕਹਿੰਦੇ ਨੇ ਕਿ ਨਿਉਂ ਕੇ ਚੱਲਦਾ ਜਾਂ ਜਿਹੜਾ ਨੀਵਾਂ ਹੋ ਜਾਂਦਾ ਉਹ ਕੋਈ ਵੱਡੀ ਗੱਲ ਨਹੀਂ ਹੈ। ਬਾਕੀ ਹਰ ਇੱਕ ਨੂੰ ਆਪਣੀ ਗਲਤੀ ਦਾ ਅਹਿਸਾਸ ਹੋ ਗਿਆ, ਅਗਰ ਕੋਈ ਘਰ ਆ ਕੇ ਚੱਲ ਕੇ ਆ ਗਿਆ ਨਾ ਤੁਹਾਡੇ ਘਰ ਕੇ ਤੇ ਦੁਸ਼ਮਣ ਵੀ ਆ ਜਾਵੇ ਨਾ, ਉਹਨੂੰ ਵੀ ਕਦੀ ਅੱਖਾਂ ਨਾ ਵਿਖਾਓ, ਉਹਨੂੰ ਵੀ ਗੱਲ ਨਾਲ ਲਾ ਲੈਣਾ ਚਾਹੀਦਾ। ਸੋ ਬਟਾਲਾ ਮੀਡੀਆ ਨੇ ਫਰਾਕ ਦੇ ਲਈ ਦਿਖਾਈ ਹੈ, ਔਰ ਖਾਸ ਕਰਕੇ ਫਿਰ ਮੈਂ ਗੱਲ ਕਰਾਂ ਤਾਂ ਜਰਨਲਿਸਟ ਐਸੋਸੀਏਸ਼ਨ ਰਜਿਸਟਰਡ ਪੰਜਾਬ ਜਿਹਦੇ ਪੰਜਾਬ ਪ੍ਰਧਾਨ ਨੇ ਜੋਗਿੰਦਰ ਉਂਗਰਾਲਾ ਜੀ, ਜ਼ਿਲ੍ਹਾ ਪ੍ਰਧਾਨ ਉੱਥੇ ਅਜਾਜ਼ ਸ਼ਰਮਾ ਜੀ ਹੈ, ਔਰ ਦਾਸ ਚੇਅਰਮੈਨ ਵੀ ਹੈ ਜੀ। ਰਿਸ਼ਪਾਲ ਜੀ, ਇੱਕ ਗੱਲ ਹੋਰ, ਮੈਂ ਜਿਸ ਪੱਤਰਕਾਰ ਤੋਂ ਇਹ ਗੱਲ ਸ਼ੁਰੂ ਹੋਈ ਸੀ, ਅਮਨਦੀਪ ਸਿੰਘ ਜਿਹੜਾ ਪੱਤਰਕਾਰ ਆ ਬਟਾਲੇ ਤੋਂ, ਸਾਰਾ ਮੈਂ ਉਹਨੂੰ ਵੀ ਇੱਕ ਐਪਰੀਸ਼ੀਏਟ ਕਰਦਾ ਵੀ ਉਸ ਬੰਦੇ ਨੇ ਇਸ ਵੱਡੇ ਚਿਹਰੇ ਦੇ ਸਾਹਮਣੇ ਸਟੈਂਡ ਲਿਆ, ਵਿਕਿਆ ਨਹੀਂ ਝੁਕਿਆ ਨਹੀਂ, ਡਰਿਆ ਨਹੀਂ। ਮੈਂ ਉਸ ਅਮਨਦੀਪ ਨੂੰ ਵੀ ਐਪਰੀਸ਼ੀਏਟ ਕਰਦਾ ਵਾਂ ਵੀ ਜਿਸਨੇ ਅਖੀਰ ਤੱਕ ਸਟੈਂਡ ਲਿਆ, ਤੇ ਉਸ ਬਾਕੀ ਪੱਤਰਕਾਰ ਵੀਰਾਂ ਦਾ ਵੀ ਸਾਰਿਆਂ ਦਾ ਧੰਨਵਾਦ ਆ ਜਿਹੜੇ ਉਹਨੂੰ ਕੋਆਪਰੇਟ ਕੀਤਾ, ਜਿਹੜੇ ਉਹਦੇ ਨਾਲ ਜੁੜੇ ਆ, ਉਹਨੂੰ ਸਾਰੀ ਆਪਣੀ ਪ੍ਰੈਸ ਦੀ ਤਾਕਤ ਦਾ ਉਹਨੂੰ ਰਿਲਾਈਜ਼ ਕਰਵਾਇਆ, ਫਿਰ ਜਾ ਕੇ ਬੰਦਾ ਚੁੱਕ ਕੇ ਤੇ ਆਪਣਾ ਅਹਿਸਾਸ ਕੀਤਾ। ਬਾਕੀ ਸਿੰਘੇ ਨੇ ਜੇ ਮਾਫ਼ੀ ਮੰਗੀ ਆ, ਉਹਦੀ ਫਰਾਕ ਦੇ ਲਈ ਵੀ ਆ, ਰਿਆ ਦੇ ਲਈ ਵੀ ਆ, ਅਹਿਸਾਸ ਹੋਇਆ ਕਿ ਮੈਂ ਕੀਤਾ ਜਾਂ ਮੇਰੇ ਬਾਉਂਸਰਾਂ ਨੇ ਗਲਤ ਕੀਤਾ, ਤੇ ਇਸ ਤਰ੍ਹਾਂ ਦਾ ਮੈਸੇਜ ਲੋਕਾਂ ਦੇ ਵਿੱਚ ਗਲਤ ਗਿਆ ਜੋ ਨਹੀਂ ਸੀ ਜਾਣਾ ਚਾਹੀਦਾ। ਸੋ ਹੋ ਸਕਦਾ ਇਸ ਚੀਜ਼ ਨੂੰ ਵੇਖ ਕੇ ਬਾਕੀ ਵੀ ਸਿੰਗਰ ਜਿਹੜੇ ਆ ਅੱਜ ਲਾਈਮਲਾਈਟ ਦੇ ਵਿੱਚ ਆ, ਪੰਜਾਬ ਦੇ ਵਿੱਚ ਜਾਂ ਇੰਟਰਨੈਸ਼ਨਲ ਲੈਵਲ ਦੇ ਪੰਜਾਬੀ ਸਿੰਗਰਸ ਆ, ਉਹਨਾਂ ਨੂੰ ਵੀ ਥੋੜ੍ਹੀ ਬਹੁਤੀ ਅਕਲ ਆਏ ਕਿ ਲੋਕ ਜਿਹੜੇ ਆ ਨਾ, ਲੋਕ ਹੁਣ ਜਾਗ ਚੁੱਕੇ ਆ, ਲੋਕਾਂ ਨੂੰ ਅਸੀਂ ਪਾਗਲ ਨਹੀਂ ਬਣਾ ਸਕਦੇ, ਲੋਕਾਂ ਨੂੰ ਅਸੀਂ ਗੁੰਮਰਾਹ ਨਹੀਂ ਕਰ ਸਕਦੇ। ਜੀ ਬਿਲਕੁਲ, ਆਖਿਰ ਦੇ ਵਿੱਚ ਅਸੀਂ ਵਾਈਂਡ ਅਪ ਕਰਦੇ ਹੋਏ ਇਹ ਗੱਲ ਫਰੀਦ ਜੀ ਜ਼ਰੂਰ ਕਹਾਂਗੇ ਕਿ ਉਹ ਮਾਲਕ ਜਿਹਨੇ ਇਹਨਾਂ ਨੂੰ ਇਹ ਦੌਲਤ ਸ਼ੌਹਰਤ ਬਖਸ਼ੀ ਹੈ, ਉਸ ਮਾਲਕ ਦਾ ਇਹਨਾਂ ਨੂੰ ਸ਼ੁਕਰਾਨਾ ਕਰਨਾ ਚਾਹੀਦਾ। ਖਾਸ ਕਰਕੇ ਇਹਨਾਂ ਵਾਸਤੇ ਰੱਬ ਰੂਪ ਹੁੰਦੇ ਨੇ, ਇਹਨਾਂ ਦੇ ਦਰਸ਼ਕ, ਇਹਨਾਂ ਦੇ ਸਰੋਤੇ, ਜਿਹੜੇ ਇਹਨਾਂ ਵਾਸਤੇ ਪੈਸੇ ਖਰਚ ਕਰਕੇ ਇਹਨਾਂ ਦੇ ਗਾਣੇ ਸੁਣਦੇ ਨੇ, ਔਰ ਇਹਨਾਂ ਨੂੰ ਬੁਲਾਉਂਦੇ ਨੇ, ਇਹਨਾਂ ਦੇ ਕੋਲੋਂ ਸ਼ੋਅ ਕਰਾਉਂਦੇ ਨੇ, ਜਿਹੜੇ ਇਹਨਾਂ ਨੂੰ ਦੇਖਦੇ ਨੇ, ਸੁਣਦੇ ਨੇ। ਸੋ ਇਹਨਾਂ ਨੂੰ ਆਪਣੇ ਫੈਨਸ ਦੀ ਕਦਰ ਕਰਨੀ ਚਾਹੀਦੀ। ਇੱਕ ਗੱਲ ਤੁਸੀਂ ਸਵਾਲ ਕੀਤੀ ਸੀ ਕਿ ਆਖਿਰ ਨੌਜਵਾਨ ਕਿਉਂ ਉਮੜਦੇ ਨੇ, ਬਿਮਾਰੀ ਜਿਹੜੀ ਨਵੀਂ ਪਈ ਹੈ ਨਾ ਮੋਬਾਈਲ 'ਤੇ ਪਾਈ ਹੈ, ਮੋਬਾਈਲ ਨੇ, ਸਾਨੂੰ ਇਹ ਨਹੀਂ ਸਮਝ ਆਉਂਦੀ ਕਿ ਅਗਰ ਉਹ ਸੈਲਫੀ ਨਾ ਖਿਚਾਵੇ ਤਾਂ ਤੁਹਾਡਾ ਕੀ ਘੱਟ ਜਾਏਗਾ, ਅਤੇ ਜੇ ਉਹਨੇ ਖਸਾ ਫੋਟੋ ਤੁਹਾਡੇ ਨਾਲ ਖਿਚਾ ਲਈ ਹੈ ਅਤੇ ਸਾਨੂੰ ਇਹ ਨਹੀਂ ਸਮਝ ਆਉਂਦੀ ਕਿ ਤੁਹਾਨੂੰ ਫਾਇਦਾ ਕੀ ਹੋ ਗਿਆ ਉਹਦੇ ਨਾਲ, ਉਹਦੀ ਫੋਟੋ ਕਿਹੜੀ ਵੇਚ ਵੇਚ ਕੇ ਤੁਸੀਂ ਘਰ ਭਰਨੇ ਨੇ, ਉਹਦੇ ਚੱਕਰ ਦੇ ਵਿੱਚ ਬੱਚੇ ਸੱਟਾਂ ਲਵਾ ਰਹੇ ਨੇ, ਨੌਜਵਾਨ ਜਿਹੜੇ ਨੇ ਡਿੱਗ ਵੀ ਰਹੇ ਨੇ, ਇੱਕ ਦੂਜੇ ਨਾਲ ਝਗੜਾ ਵੀ ਮੁੱਲ ਲੈ ਰਹੇ ਨੇ, ਲੜਾਈਆਂ ਵੀ ਮੁੱਲ ਲੈ ਰਹੇ ਨੇ। ਸੋ ਮੋਬਾਈਲ ਨਾ ਹੁੰਦਾ ਪਿੱਛੇ ਨਹੀਂ ਸੀ ਆਣਾ। ਮੈਂ ਰਿਸ਼ਪਾਲ ਜੀ, ਇੱਕ ਤੁਹਾਡੇ ਇਸ ਜੋ ਵੀ ਆਪਾਂ ਡਿਸਕਸ਼ਨ ਚਰਚਾ ਦੇ ਵਿੱਚ ਸ਼ਾਮਿਲ ਹੋਏ ਹਾਂ, ਰਿਸ਼ਪਾਲ ਜੀ, ਪ੍ਰੀਆ ਜੀ, ਸਮੁੱਚੀ ਐਨ ਆਰ ਆਈ ਟੀਮ ਦੇ ਜ਼ਰੀਏ ਇੱਕ ਮੈਸੇਜ ਮੈਂ ਕਨਵੇ ਕਰਨਾ ਚਾਹੁੰਦਾ ਹਾਂ ਕਿ ਜਿਸ ਤਰ੍ਹਾਂ ਸਾਡਾ ਪੰਜਾਬ ਦਾ ਯੂਥ ਆ, ਚਾਹੇ ਉਹ ਅਬਰੋਡ ਆ, ਬਾਕੀ ਵਿਦੇਸ਼ੀ ਕੰਟਰੀਆਂ ਦੇ ਵਿੱਚ ਉਹ ਆਪਣੀ ਪੜ੍ਹਾਈ ਦੇ ਲਈ ਗਿਆ ਵਾ, ਸਭ ਤੋਂ ਵੱਧ ਫੈਨ ਫੋਲੋਇੰਗ ਉਹਨਾਂ ਲੋਕਾਂ ਦੀ ਆ, ਜ਼ਿਆਦਾ ਯੂਥ ਦੀ ਜਿਹੜੀ ਫੋਲੋਇੰਗ ਜ਼ਿਆਦਾ ਵਾ। ਮੈਂ ਉਹਨਾਂ ਨੂੰ ਕਹਿਣਾ ਵੀ ਯੂਟਿਊਬ ਦੇ ਉੱਤੇ ਇਕੱਲਾ ਸਿੰਗਰਾਂ ਨੂੰ ਨਾ ਵੇਖਿਆ ਕਰੋ, ਆਪਦੇ ਫਿਊਚਰ ਦੇ ਬਾਰੇ, ਆਪਦੇ ਫਿਊਚਰ ਦੇ ਆ ਸੰਬੰਧਿਤ ਜਿਹੜੇ ਟਿਪਸ ਆ, ਬਹੁਤ ਸਾਰੀਆਂ ਵੀਡੀਓਜ਼ ਆ ਉੱਥੇ, ਬਹੁਤ ਸਾਰੇ ਮੋਟੀਵੇਸ਼ਨਲ ਸਪੀਕਰਸ ਉੱਥੇ ਆਪ ਜੀ ਨੂੰ ਗਾਈਡ ਕਰਦੇ ਆ, ਥੋੜ੍ਹਾ ਜ਼ਿੰਦਗੀ ਦੇ ਟਿਪਸ ਆਪਣੀ, ਜਿਸ ਵੀ ਤੁਸੀਂ ਖਿੱਤੇ ਦੇ ਵਿੱਚ ਕੰਮ ਕਰਦੇ ਹੋ ਉਹ ਚੀਜ਼ਾਂ ਨੂੰ ਵੇਖਿਆ ਕਰੋ, ਆਪਣੀ ਹੈਲਥ ਵੱਲ ਧਿਆਨ ਦਿਓ, ਨਸ਼ਿਆਂ ਤੋਂ ਬਚੋ, ਆਪਣੇ ਪਰਿਵਾਰ ਬਾਰੇ ਵੇਖੋ ਵੀ ਸਾਡੇ ਮਾਂ ਪਿਓ ਕਿਸ ਹਾਲਤ ਦੇ ਵਿੱਚ ਆ, ਜਾਂ ਜੇ ਉਹ ਮਾਂ ਪਿਓ ਤਾਂ ਉਹ ਦੇਖਣ ਵੀ ਸਾਡੇ ਬੱਚੇ ਕਿਸ ਹਾਲਾਤ ਦੇ ਵਿੱਚ ਹੈ। ਤੁਹਾਡੇ ਐਨ ਆਰ ਆਈ ਟੀ ਵੀ ਦੇ ਜ਼ਰੀਏ ਮੈਂ ਸਾਰੇ ਹੀ ਯੂਥ ਨੂੰ ਇਹ ਮੈਸੇਜ ਕਨਵੇ ਕਰਦਾ ਵੀ ਇਕੱਲਾ ਸਿੰਗਰਾਂ ਦੇ ਪਿੱਛੇ ਨਾ ਦੌੜੋ, ਸੋ ਆਪਣੀ ਜੀਵਨ ਦੇ ਬਾਰੇ ਵੀ ਥੋੜ੍ਹਾ ਸਤਰਕ ਹੋਵੋ। ਜੀ ਬਿਲਕੁਲ, ਸੋ ਸ਼ੋਅ ਦੇ ਜੇ ਐਂਡਿੰਗ ਦੇ ਵਿੱਚ ਕਹੀਏ ਤਾਂ ਬਹੁਤ ਹੀ ਅੱਛਾ ਮੈਸੇਜ ਵੀ ਹੈ, ਤੇ ਐਨਆਰਆਈ ਟੀਮ ਵੱਲੋਂ ਇੱਕ ਹੋਰ ਮੈਸੇਜ ਹੈ ਕਿ ਕਲਾਕਾਰਾਂ ਨੇ ਤੁਹਾਡੇ ਘਰ ਦੀਆਂ ਰੋਟੀਆਂ ਨਹੀਂ ਭਰਨੀਆਂ, ਕਲਾਕਾਰ ਹੈ, ਕਲਾਕਾਰ ਦੀ ਇੱਜ਼ਤ ਕਰੋ। ਤੇ ਕਹਿੰਦੇ ਨੇ ਕਿ ਜੇ ਸਟੇਜ ਮਿਲੀ ਹੈ ਤੇ ਕਲਾਕਾਰ ਨੂੰ ਵੀ ਉਸਦੀ ਜ਼ਰੂਰ ਇੱਜ਼ਤ ਕਰਨੀ ਚਾਹੀਦੀ ਹੈ। ਸੋ ਇਸੇ ਦੇ ਨਾਲ ਅਸੀਂ ਵੀ ਇਹੀ ਉਮੀਦ ਕਰਦੇ ਹਾਂ ਕਿ ਅਗਲੀ ਵਾਰ ਕਿਸੇ ਹੋਰ ਕਲਾਕਾਰ ਨੂੰ ਮਾਫ਼ੀ ਨਾ ਮੰਗਣੀ ਪਵੇ। ਵੇਖਦੇ ਰਹੋ ਦਾ ਟੀਵੀ ਐਨਆਰਆਈ।